वाहेगुरु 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 मीडिया पंजाब देख रहे दर्शकों को वाहेगुरु जी का खालसा वाहेगुरु जी की फतेह। अज साडे को मीडिया पंजाब दे स्टूडियो विच भाई साहब भाई गैनी अमृतपाल सिंह जी लुधियाने वाले पहुंचे आ। आप जी नूं जी आया जी मीडिया पंजाब दे स्टूडियो विच। वाहेगुरु जी का खालसा वाहेगुरु जी की फतेह। सिख जीवन जांच दे एपीसोड नूं अगे तोरदे हुए गुरमतियां विचारां नूं अगे तोरदे हुए बहुत बहुत भाई साहब आप जी का जी आया जी। तो आस करते हैं कि जिदा संगतां नूं अपना जिहड़ा तुसीं कीमती समा कढ़दे आ ते जरूर इहदा कोई ना कोई लाभ होगा। भाई साहब जी आपां आम घरां दे विच आम जीवन दे विच गल करदे आ हुक्म दी। हुक्म दे विच आपां करदे आ भी कोई चंगा मैं मान लो कोई माड़ा काम कर रहा वह भी हुक्म दे विच आ चंगा कर रहा वह भी उन्होंने चोर चोरी कर रहा वह कहिंदा इहो दे हुक्म च आ मैं समझदा ते जे मैं बहुत दुनिया का भला कर रहा चंगे काम कर रहा उसकी हुक्म दे विच आ ते जे ये सब कुछ रब दे हुक्म दे विच ही आ ते सानू मान लो वे असी एक बंदा मारता सानू कोर्ट कौन हुंदी सजा देणी फिर सजा कदों दित्ती जाती है फिर उन्होंने असं माड़ा क्यों गिणते हैं मैं उसी पापी क्यों गिणते हैं फिर असं आराम ना बैठ क्यों नहीं जाते जो कर्म हों करी जाइए फिर हुक्म चीज़ की है एक्चुअली। थोड़ा बहुत वधिया सवाल है कि सारा कुछ वो हुक्म च है असं कहने भी वो हुक्म तो बिना पत्ता नहीं हिलता वो हुक्म च जो असं कर रहे हैं चंगा माड़ा फिर हुक्म च ही हाँ फिर सानू सजा क्यों हूँ चोर भी कहेगा मैं वो हुक्म च चोरी की जे असि कोई भी जज भी हुक्म च तेन सजा दे रहा तू भोग चुप कर गए तू क्यों हुक्म डाल रहे वो भी तो जज का हुक्म है वह भी हुक्म च है पर असि सिर्फ अपन चीजा हुक्म जोड़ लें दूजे दीजा हुक्म नहीं। सब तो पहला तो यह है भी सचमुच रब के हुक्म च ही सारा संसार है सच्चाई है यह सच्चाई है सृष्टि का जरा जरा पत्ता पत्ता हुक्म च है हुक्म तो बिना पत्ता भी हिल नहीं सकता। इस अटल सच्चाई के नाल एक गल सामने आ जाती है कि जे रब का ही हुक्म सारा कुछ चल रहा है तो फिर मनुख की मर्जी की हुई फिर मनुख सुतंत्र ना रहा। जे मैं ये तुहानू ये सवाल करा भी तुसी हुक्म दे अखरी अर्थ की कर दे हो की करोगे हुक्म का मतलब भी मैनू किसी ने आ गल कही तो मैं कर दिती जिदा पिता अपने बच्चे नूं कहिंदा वी तू जा बाहरों जाके दुकान दे विचों आ समान लै जां अपनी आ कम करिया कोई दुकान करदा कोई खेती बाड़ी करदा जो उहदा आर्डर हुक्म है उहदे हिसाब नाल मैं चलदा उहदे सिस्टम नाल चलदा। हाँ जी हुक्म नूं समझण तों पहलां मैं एक गल कहांगा गुरु नानक पातशाह जी ने आसा दी वार दे विच पौड़ी विच इक वचन कहा है कि इस जगत विच हर कोई मैं मेरे च फसिया होया है एक घर मेरा अपना एक कार मेरी अपनी बच्चे मेरे अपने जमीन मेरी अपनी हर कोई मैं मेरी आपो अपनी जुड़िया होया ऐसा एक भी नजर नहीं आ रहा जिहड़ा मैं मेरी च नहीं फसिया। गुरु नानक साहब कहंदे ने कि सब को आख है अपना हर कोई मनुख कही जांदा है आ मेरा अपना है आ मेरा अपना है जिस नाही सो चुण कढ़ी है जिहड़ा नहीं मैं मेरी च फसिया दसो किहड़ा है हर कोई कह रहा आ मेरा अपना आ मेरा अपना सब को आख है अपना जिस नाही सो चुन कढ़ी है मनुख मायूस हो गया कहने लगा फिर मेरा कुछ भी नहीं। सतगुरु कहने लगे उदास ना हो एक चीज तेरी अपनी है तू दावे नाल कह दी मेरी पूछा जी ओ केड़ी कहने लगे कीता आपो अपना आपे ही लेखा संडी है कीता आपो अपना मैंने कर्म तेरे अपने ने कर्मा पक्षों तू सुतंत्र है। कई बार धार्मिक मनुख इत्थे आके रुक जांदा है भी मेरा कुछ भी अपना नहीं ना घर बार जमीन जदाद कोठी पदार्थ मेरे नहीं पदार्थ तो ते उहदा खेड़ा छुट जांदा है
ਪਰ ਆਪਣੇ ਸਰੀਰ ਨਾਲ ਜੁੜ ਜਾਂਦਾ ਹੈ ਕਿ ਇਹ ਮੇਰਾ ਆਪਣਾ ਹੈ। ਸਤਿਗੁਰੂ ਪਾਤਸ਼ਾਹ ਨੇ ਉਹ ਵੀ ਭੁਲੇਖਾ ਕੱਢ ਦਿੱਤਾ, ਕਹਿਣ ਲੱਗੇ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਫਿਰ ਪੁੱਛਿਆ ਸਾਡਾ ਆਪਣਾ ਕੀ ਹੈ ਜੀ, ਕਹਿਣ ਲੱਗੇ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ, ਕਰਮ ਆਪਣੇ ਨੇ। ਕਰਮਾਂ ਪੱਖੋਂ ਮਨੁੱਖ ਸੁਤੰਤਰ ਹੈ, ਚਾਹੇ ਕੋਈ ਚੰਗੇ ਕੰਮ ਕਰਕੇ ਰੱਬ ਦੇ ਨੇੜੇ ਚਲਾ ਜਾਏ, ਚਾਹੇ ਕੋਈ ਬੁਰੇ ਕੰਮ ਕਰਕੇ ਰੱਬ ਤੋਂ ਦੂਰ ਚਲਾ ਜਾਏ। ਇਹ ਗੱਲ ਸਪਸ਼ਟ ਹੈ ਵੀ ਕੰਮ ਕਰਨ ਵੱਲੋਂ ਸੁਤੰਤਰ ਆ, ਬਿਲਕੁਲ ਮੈਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰ ਸਕਦਾ, ਜੋ ਮਰਜ਼ੀ ਕਰ ਸਕਦਾ, ਸੁਤੰਤਰ ਹਾਂ। ਇਸੇ ਕਰਕੇ ਰੱਬ ਨੇ ਬੁੱਧੀ ਦੇ ਦਿੱਤੀ, ਤੂੰ ਸੋਚ ਕੇ ਕਰਮ ਕਰ। ਹੁਣ ਹੱਥ ਚ ਦੀਵਾ ਫੜਿਆ ਹੋਵੇ ਬੰਦਾ, ਫਿਰ ਖੂਹ ਚ ਜਾ ਕੇ ਡਿੱਗੇ, ਇਹ ਚ ਰੱਬ ਦਾ ਭਲਾ ਕੀ ਦੋਸ਼ ਹੈ? ਰੱਬ ਦਾ ਕੀ ਦੋਸ਼, ਉਹਨੇ ਦੀਵਾ ਸਾਨੂੰ ਫੜਾਇਆ ਹੋਇਆ, ਫੜਾਇਆ ਹੈ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਮਨ ਨੂੰ ਸਭ ਪਤਾ ਹੈ, ਜਾਣ ਬੁੱਝ ਕੇ ਔਗਣ ਕਰਦਾ। ਇੱਕ ਚੋਰ ਨੂੰ ਪਤਾ ਹੈ ਚੋਰੀ ਕਰਨਾ ਗਲਤ ਕੰਮ ਹੈ, ਗਲਤ ਕੰਮ। ਜੇ ਨਾ ਪਤਾ ਹੋਵੇ ਦਿਨੇ ਨਾ ਚੋਰੀ ਕਰਨਾ, ਜੇ ਉਹ ਰਾਤੀ ਕੋਈ ਜਾਂਦਾ ਵੀ ਕੋਈ ਦੇਖ ਨਾ ਲਏ, ਗਲਤ ਹੈ ਨਾ। ਇੱਕ ਨਸ਼ਈ ਨੂੰ ਇੱਕ ਅਮਰੇ ਨੂੰ ਪਤਾ ਹੈ ਵੀ ਨਸ਼ਾ ਗਲਤ ਹੈ। ਇਹੀ ਕਾਰਨ ਧੀ ਦਾ ਰਿਸ਼ਤਾ ਦੇਖਣਾ ਹੋਵੇ ਉਹ ਆਲੇ ਦੁਆਲੇ ਤੋਂ ਪਤਾ ਕਰਦਾ ਹੈ, ਕਿਤੇ ਮੇਰਾ ਹੋਣ ਵਾਲਾ ਜਵਾਈ ਤੇ ਅਮਲੀ ਨਹੀਂ, ਅਮਲੀ ਨਹੀਂ, ਉਹ ਤੇ ਨਸ਼ਾ ਨਹੀਂ ਕਰਦਾ। ਇਹਨਾਂ ਮਤਲਬ ਅੰਦਰੋਂ ਉਹਨੂੰ ਪਤਾ ਵੀ ਗਲਤ ਹੈ, ਗਲਤ ਹੈ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸ਼ਲਾਤ ਹਾਥ ਦੀਪ ਕੂਵੇਂ ਪਰੇ। ਕਾਹਦੀ ਕੁਸ਼ਲਤਾ ਕਾਹਦੀ ਸੁਖ ਸਾਨ ਕਿ ਹੱਥ ਚ ਦੀਵਾ ਫੜ ਕੇ ਖੁਸ਼ ਡਿੱਗਦਾ ਹੋਵੇ। ਇਸ ਕਰਕੇ ਕਰਮਾਂ ਪੱਖੋਂ ਸੁਤੰਤਰ ਰਹੇ। ਗੱਲ ਕੀ, ਕਰਮੀ ਆਪੋ ਆਪਣੀ, ਕਰਮ ਆਪਣੇ ਨੇ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਕੇ ਦੂਰ। ਕੋਈ ਚੰਗੇ ਕੰਮ ਕਰਕੇ ਰੱਬ ਤੋਂ ਨੇੜੇ ਹੋ ਜਾਏ, ਬੁਰੇ ਕਰਮ ਕਰਕੇ ਰੱਬ ਤੋਂ ਦੂਰ ਹੋ ਜਾਏ। ਹੁਣ ਜੇ ਕਰਮਾਂ ਪੱਖੋਂ ਸੁਤੰਤਰ ਆ, ਫਿਰ ਰੱਬ ਦਾ ਹੁਕਮ ਕੀ ਹੋਇਆ? ਮੈਂ ਕਰਮ ਕਰ ਰਿਹਾ, ਉਹਦਾ ਕੋਈ, ਉਹਦਾ ਹੁਕਮ ਕੀ ਹੋਇਆ? ਹੁਣ ਹੁਕਮ ਨੂੰ ਸਮਝਣ ਵਾਸਤੇ ਸਾਨੂੰ ਇੱਕ ਗੱਲ ਸਮਝਣੀ ਪਏਗੀ ਕਿ ਹੁਕਮ ਦਾ ਅਰਥ ਮਰਜ਼ੀ ਨਹੀਂ ਹੁੰਦਾ, ਮਰਜ਼ੀ ਨਹੀਂ ਹੁੰਦਾ। ਰੱਬ ਦਾ ਹੁਕਮ ਰੱਬ ਦੀ ਮਰਜ਼ੀ ਨਹੀਂ। ਜਦੋਂ ਜਦੋਂ ਅਸੀਂ ਗੁਰਬਾਣੀ ਵਿੱਚੋਂ ਹੁਕਮ ਦੀ ਵਿਆਖਿਆ ਮਰਜ਼ੀ ਕਰਾਂਗੇ, ਉਦੋਂ ਕਨਫਿਊਜ਼ਨ ਪੈਦਾ ਹੋ ਜਾਏਗੀ। ਇੱਕ ਪਾਸੇ ਮੈਂ ਕਰਮਾਂ ਪੱਖੋਂ ਸੁਤੰਤਰ ਹਾਂ, ਇੱਕ ਪਾਸੇ ਉਹਦੀ ਮਰਜ਼ੀ ਚੱਲ ਰਹੀ ਹੈ। ਹੁਕਮ ਦਾ ਮਤਲਬ ਮਰਜ਼ੀ ਨਹੀਂ, ਹੁਕਮ ਦਾ ਅਰਥ ਹੈ ਨਿਯਮ, ਸੰਵਿਧਾਨ। ਉਹਦਾ ਸੰਵਿਧਾਨ ਕਹਿ ਲਓ, ਕਾਨੂੰਨ ਕਹਿ ਲਓ, ਉਹਦਾ ਨਿਯਮ, ਉਹਦੇ ਰੂਲਸ, ਉਹਦਾ ਨਿਯਮ ਹੈ। ਅਸੀਂ ਪੜ੍ਹਦੇ ਹਾਂ ਹੁਕਮੀ ਹੋਵਨ ਆਕਾਰ, ਜਿੰਨੇ ਆਕਾਰ ਜੀਵ ਜਗਤ ਵਿੱਚ ਪੈਦਾ ਹੋ ਰਹੇ ਨੇ ਸਾਰੇ ਉਹਦੇ ਹੁਕਮ ਤੋਂ ਨੇ, ਉਹਦੇ ਨਿਯਮਾਂ ਵਿੱਚ ਨੇ। ਜਦੋਂ ਇਹ ਪੰਕਤੀ ਪੜ੍ਹਾਂਗੇ ਹੁਕਮੀ ਹੋਵਨ ਆਕਾਰ, ਤੇ ਪੁਰਾਣਿਕ ਕਥਾਵਾਂ ਸਾਰੀਆਂ ਰੱਦ ਹੋ ਜਾਂਦੀਆਂ ਨੇ। ਕੋਈ ਮੱਛੀ ਤੋਂ ਪੈਦਾ ਹੋ ਰਿਹਾ ਮਛਿੰਦਰ ਨਾਥ, ਕੋਈ ਹਵਾ ਤੋਂ ਪੈਦਾ ਹੋ ਰਿਹਾ, ਕੋਈ ਕੁਛ ਤੋਂ ਪੈਦਾ ਹੋ ਰਿਹਾ, ਕੋਈ ਕਿਸੇ ਚੀਜ਼ ਤੋਂ ਪੈਦਾ ਹੋ ਰਿਹਾ, ਗੈਰ ਕੁਦਰਤੀ ਤਰੀਕੇ ਦੇ ਨਾਲ ਪੈਦਾ ਹੋ ਰਹੇ ਨੇ। ਪਰ ਗੁਰਬਾਣੀ ਕਹਿੰਦੀ ਹੈ ਹੁਕਮੀ ਹੋਣ ਆਕਾਰ, ਉਹਦੇ ਨਿਯਮਾਂ ਚ ਆਕਾਰ ਬਣੇ ਨੇ। ਤੇ ਨਿਯਮ ਕੀ ਕਹਿੰਦੇ ਨੇ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਏ। ਮਾਂ ਤੇ ਪਿਤਾ ਦੋਨਾਂ ਦੇ ਅੰਸ਼ ਮਿਲਾ ਕੇ ਹੀ ਬੱਚਾ ਹੋਏਗਾ, ਉਹ ਅੰਸ਼ ਦੋਨਾਂ ਦਾ ਨਹੀਂ ਹੋਏਗਾ ਤੇ ਨਹੀਂ ਹੋਏਗਾ। ਨਿਯਮ ਹੈ, ਹੁਕਮ ਹੈ, ਇਸ ਨਿਯਮ ਦੇ ਵਿਰੁੱਧ ਆਟੋਮੈਟਿਕ ਕੋਈ ਪ੍ਰਗਟ ਨਹੀਂ ਹੋ ਜਾਏਗਾ ਜਾਂ ਕਿਸੇ ਹੋਰ ਚੀਜ਼ ਚੋਂ ਪੈਦਾ ਨਹੀਂ ਹੋ ਜਾਏਗਾ। ਹੁਕਮੀ ਹੋਵਨ ਆਕਾਰ, ਜਿੰਨੇ ਸੰਸਾਰ ਵਿੱਚ ਜੀਵ ਜੰਤੂ ਪਸ਼ੂ ਪੰਛੀ ਨੇ ਉਹਨਾਂ ਦੇ ਆਉਣ ਦਾ ਆਕਾਰ ਵੱਤ ਹੋਣ ਦਾ ਇੱਕ ਨਿਯਮ ਹੈ, ਸਿਸਟਮ ਪੈਦਾ, ਸਿਸਟਮ ਦੇ ਰਾਹੀਂ ਇੱਕ ਪੈਦਾ ਹੋ ਰਹੇ ਨੇ। ਬਿਨਾਂ ਸਿਸਟਮ ਤੋਂ ਗੈਰ ਕੁਦਰਤੀ ਤਰੀਕੇ ਦੇ ਨਾਲ ਕੋਈ ਚੀਜ਼ ਪੈਦਾ ਨਹੀਂ ਹੋ ਸਕਦੀ। ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ। ਹੁਕਮ ਇੰਨਾ ਵਿਸ਼ਾਲ ਹੈ, ਉਹਦੇ ਨਿਯਮ ਇੰਨੇ ਵਿਸ਼ਾਲ ਨੇ ਕਿ ਸਾਰੇ ਨਿਯਮ ਕਹੇ ਹੀ ਨਹੀਂ ਜਾ ਸਕਦੇ। ਵੀ ਉਹਦੇ ਇੰਨੀ ਵੱਡੀ ਸ੍ਰਿਸ਼ਟੀ ਆ, ਹਾਂ ਉਹਦਾ ਸਿਸਟਮ ਇੰਨਾ ਵੱਡਾ, ਸਾਰਾ ਸਿਸਟਮ ਸਾਡੀ ਬੁੱਧੀ ਵਿੱਚ ਨਹੀਂ ਆ ਸਕਦਾ, ਬੁੱਧੀ ਵਿੱਚ ਨਹੀਂ ਆ ਸਕਦਾ। ਜੇ ਸਾਰਾ ਸਿਸਟਮ ਸਾਡੀ ਬੁੱਧੀ ਚ ਆ ਜਾਏ ਫਿਰ ਉਹ ਬੇਅੰਤ ਕਾਹਦਾ ਹੋਇਆ? ਫਿਰ ਉਹ ਬੇਅੰਤ ਨਹੀਂ, ਬੇਅੰਤ ਇਸ ਕਰਕੇ ਹੈ ਕਿ ਉਹਦਾ ਅੰਤ ਨਹੀਂ, ਅੰਤ ਨਹੀਂ। ਇਸ ਕਰਕੇ ਹੁਕਮ ਨਾ ਕਹਿਆ ਜਾਈ, ਅਸੀਂ ਉਹਦੇ ਨਿਯਮਾਂ ਨੂੰ ਖੋਜ ਸਕਦੇ ਹਾਂ, ਨਿਯਮਾਂ ਦਾ ਅੰਤ ਨਹੀਂ ਪਾ ਸਕਦੇ ਤੇ ਨਾ ਉਹਦੇ ਅੱਗੇ ਇਸ ਨਿਯਮ ਬਣਾ ਸਕਦੇ ਹਾਂ, ਖੋਜ ਸਕਦੇ ਹਾਂ, ਖੋਜ ਸਕਦੇ। ਜਿਵੇਂ ਸਾਇੰਟਿਸਟਾਂ ਨੇ ਨਿਯਮ ਖੋਜਿਆ ਕਿ ਹਾਈਡਰੋਜਨ ਆਕਸੀਜਨ ਮਿਲਾ ਕੇ ਪਾਣੀ ਬਣਿਆ, ਉਹਨਾਂ ਨੇ ਨਿਯਮ ਬਣਾਇਆ ਨਹੀਂ ਹੈ, ਖੋਜਿਆ ਖੋਜਿਆ ਉਹਨਾਂ ਨੇ, ਬਣਾਉਣ ਵਾਲਾ ਕਰਤਾ, ਬਣਾਉਣ ਵਾਲਾ ਕਰਤਾ ਹੈ। ਸਵਾਲ ਤੇ ਤਾਂ ਨਾ ਜੇ ਹੋਰ ਕੋਈ ਦੋ ਗੈਸਾਂ ਇਕੱਠੀਆਂ ਕਰਕੇ ਬਣਾ ਕੇ ਫਿਰ ਬਣਾਉਣ ਪਾਣੀ, ਪਾਣੀ ਉਹਨਾਂ ਨੇ ਖੋਜਿਆ ਵੀ ਹਾਈਡਰੋਜਨ ਤੇ ਆਕਸੀਜਨ ਇਕੱਠੇ ਹੁੰਦੇ ਨੇ ਤੇ ਮਿਲਦਾ ਹੈ,
ਤੇ ਗੱਲ ਸਤਿਗੁਰੁ 500 ਸਾਲ ਪਹਿਲਾਂ ਬਾਣੀ ਚ ਕਹਿ ਗਏ ਨੇ, ਸਾਚੇ ਤੇ ਪਵਨਾ ਭਇਆ ਪਵਨੇ ਤੇ ਜਲ ਹੋਏ। ਪਵਨ ਮੈਨੇ ਗੈਸ ਹਵਾ, ਹਵਾ ਤੋਂ ਪਾਣੀ ਬਣਿਆ, ਹਾਈਡਰੋਜਨ ਤੇ ਆਕਸੀਜਨ ਹਵਾਵਾਂ ਨੇ, ਪਵਨੇ ਤੇ ਜਲ ਹੋਏ। ਮਤਲਬ ਕਿ ਗੁਰੂ ਸਾਹਿਬ ਨੇ ਇਸ ਤੋਂ ਵੀ ਜ਼ਿਆਦਾ ਸਪਸ਼ਟ ਕਰ ਦਿੱਤਾ ਕਿ ਹਾਈਡਰੋਜਨ ਤੇ ਆਕਸੀਜਨ ਮਿਲਾ ਕੇ ਪਾਣੀ ਬਣਿਆ। ਸਾਇੰਟਿਸਟ ਅੱਜ ਕਹਿ ਰਹੇ ਨੇ ਨਾ, ਸਤਿਗੁਰੂ 500 ਸਾਲ ਪਹਿਲਾਂ ਇਹ ਗੱਲ ਕਹਿ ਗਏ ਨੇ। ਹਾਈਡਰੋਜਨ ਕੀ ਹੈਗਾ? ਹਾਈਡਰੋਜਨ ਅੱਗ ਹੈ। ਹਾਈਡਰੋਜਨ ਬੋਮ ਪੂਰੀ ਧਰਤੀ ਨੂੰ ਸਾੜ ਕੇ ਸਵਾਹ ਕਰ ਸਕਦਾ ਹੈ। ਆਕਸੀਜਨ ਕੀ ਹੈਗੀ ਹੈ? ਜਲਨਸ਼ੀਲ ਸਹਾਇਕ ਗੈਸ ਹੈ। ਆਕਸੀਜਨ ਨਾ ਹੋਵੇ ਤੇ ਅੱਗ ਜਲ ਹੀ ਨਹੀਂ ਸਕਦੀ। ਆਕਸੀਜਨ ਤੋਂ ਬਿਨਾ ਅੱਗ ਨਹੀਂ ਬਲਦੀ। ਪਿੱਛੇ ਜਿਹੜੇ ਤੇਲ ਦੇ ਖੂਹਾਂ ਨੂੰ ਅੱਗ ਲੱਗੀ ਸੀ, ਬੜੀ ਬੁਝਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਬੁਝੀ। ਫਿਰ ਉਹਨਾਂ ਨੂੰ ਆਹ ਨਿਯਮ ਲਾਗੂ ਕਰਨਾ ਪਿਆ ਕਿ ਆਕਸੀਜਨ ਦੀ ਅਣਹੋਂਦ ਵਿੱਚ ਅੱਗ ਨਹੀਂ ਬਲਦੀ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਉੱਪਰੋਂ ਜਹਾਜ਼ ਤੋਂ ਬੰਬ ਸੁੱਟੇ ਖੂਹ ਦੇ ਮੁਹਾਣਿਆਂ ਦੇ ਉੱਪਰ। ਇਸ ਤਰੀਕੇ ਨਾਲ ਟਾਈਮ ਸੈੱਟ ਕੀਤਾ ਵੀ ਮੁਹਾਣੇ ਤੇ ਆ ਕੇ ਬੰਬ ਫਟ ਜਾਣ। ਜਦੋਂ ਬੰਬ ਬਲਾਸਟ ਹੋਏ ਤੇ ਉਹਦੇ ਵਿੱਚੋਂ ਅੱਗ ਨਿਕਲੀ, ਉਹਨੇ ਆਲੇ ਦੁਆਲੇ ਦੀ ਸਾਰੀ ਆਕਸੀਜਨ ਨੂੰ ਸੋਖ ਲਿਆ। ਆਕਸੀਜਨ ਕਲੋਜ਼ ਕਰ, ਇੱਕ ਸੈਕਿੰਡ ਵਿੱਚ ਸੋਖ ਲਿਆ। ਆਕਸੀਜਨ ਮੁੱਕ ਗਈ, ਖੂਹ ਵਿਚਲੀ ਅੱਗ ਨੂੰ ਆਕਸੀਜਨ ਮਿਲੀ ਨਹੀਂ, ਬੁਝ ਗਈ, ਇਕਦਮ ਬੁਝ ਗਈ। ਇਹ ਤਰੀਕਾ ਉਹਨਾਂ ਨੇ ਵਰਤਿਆ ਸੀ। ਆਕਸੀਜਨ ਵੀ ਕਹਿ ਲਓ ਵੀ ਜਲਨਸ਼ੀਲ ਸਹਾਇਕ ਗੈਸ ਅੱਗ ਹੈ ਇੱਕ ਕਿਸਮ ਦੀ। ਹਾਈਡਰੋਜਨ ਅੱਗ, ਆਕਸੀਜਨ ਅੱਗ, ਦੋ ਅੱਗਾਂ ਇਕੱਠੀਆਂ ਹੋਈਆਂ, ਅੱਗ ਦਾ ਵਿਰੋਧੀ ਤੱਤ ਪੈਦਾ ਹੋ ਗਿਆ ਪਾਣੀ, ਪਾਣੀ ਜਿਹੜਾ ਅੱਗ ਦਾ ਦੁਸ਼ਮਣ ਹੈ, ਦੁਸ਼ਮਣ। ਤੇ ਗੁਰੂ ਸਾਹਿਬ ਇਹ ਗੱਲ 500 ਸਾਲ ਪਹਿਲਾਂ ਕਹਿ ਗਏ ਨੇ। ਪੌਣ ਉਪਾਏ ਧਰੀ ਸਭ ਧਰਤੀ ਜਲ, ਅਗਨੀ ਕਾ ਬੰਧ ਕੀਆ। ਜਲ ਕੀ ਹੈ? ਅਗਨੀ ਦਾ ਬੰਧਨ ਹੈ। ਦੋ ਅੱਗਾਂ ਬੰਨ ਦਿੱਤੀਆਂ, ਹਾਈਡਰੋਜਨ ਆਕਸੀਜਨ, ਤੇ ਅੱਗ ਦਾ ਵਿਰੋਧੀ ਤੱਤ ਪਾਣੀ ਪੈਦਾ ਹੋ ਗਿਆ। ਕਮਾਲ ਦੀ ਗੱਲ ਹੈ, ਪੈਦਾ ਵੀ ਉੱਥੋਂ ਹੋਇਆ ਪਾਣੀ ਅੱਗ ਤੋਂ, ਤੇ ਮੁੜ ਕੇ ਬੁਝਾਉਣ ਦੇ ਕੰਮ ਵੀ ਉਹ, ਬਿਲਕੁਲ ਹੈ। ਇਹੀ ਤੇ ਉਹਦੇ ਨਿਯਮ ਨੇ, ਕੁਦਰਤ। ਹਾਂ, ਤੇ ਇਹ ਨਿਯਮ ਸਾਇੰਟਿਸਟਾਂ ਨੇ ਬਣਾਏ ਨਹੀਂ ਹੈ, ਬਣਾਏ ਨੇ ਰੱਬ ਨੇ ਬਣਾਏ ਨੇ, ਸਾਇੰਟਿਸਟਾਂ ਨੇ ਖੋਜ ਲਏ, ਖੋਜ ਲਏ। ਸਵਾਲ ਤਾਂ ਜੇ ਹੋਰ ਕੋਈ ਦੋ ਗੈਸਾਂ ਇਕੱਠੀਆਂ ਕਰਕੇ ਪਾਣੀ ਬਣਾ, ਪਾਣੀ ਬਣਾ ਕੇ ਦਿਖਾ ਲੈਣਾ, ਫਿਰ ਨਹੀਂ ਬਣੇਗਾ। ਹਾਈਡਰੋਜਨ ਆਕਸੀਜਨ ਕੀ ਇੱਕ ਨਿਯਮ ਹੈ, ਤੇ ਸਾਰੇ ਨਿਯਮ ਕਹਿ ਨਹੀਂ ਜਾ ਸਕਦੇ। ਕੁਝ ਨਿਯਮ ਸਾਇੰਟਿਸਟਾਂ ਨੇ ਖੋਜ ਲਏ ਤੇ ਕੁਝ ਖੋਜ ਰਹੇ ਨੇ, ਪਰ ਐਸਾ ਕਦੀ ਵੀ ਨਹੀਂ ਆਏਗਾ ਕਿ ਸਾਰੇ ਨਿਯਮ ਖੋਜੇ ਜਾ ਸਕਣ। ਅਲਬਰਟ ਆਇਨਸਟਾਈਨ ਵਰਗੇ ਨੇ ਕਹਿ ਦਿੱਤਾ ਕਿ ਅਸੀਂ ਬਹੁਤ ਕੁਝ ਖੋਜ ਰਹੇ ਹਾਂ, ਸ਼ੁਰੂਆਤ ਕੀਤੀ ਖੋਜਣ ਦੀ, ਪਰ ਮੈਂ ਦਾਅਵੇ ਨਾਲ ਕਹਿਣਾ ਕਿ ਰਹੱਸ ਫਿਰ ਵੀ ਰਹੇਗਾ, ਮਿਸਟਰੀ ਰਿਮੇਨਸ ਰਹੇਗੀ, ਫਿਰ ਵੀ ਰਹੱਸ, ਰਾਜ਼ ਫਿਰ ਵੀ ਬਾਕੀ ਬਚੇ ਹੀ ਰਹਿਣਗੇ। ਰੱਬ ਦੇ ਸਾਰੇ ਰਹੱਸ, ਕਾਇਨਾਤ ਦੇ ਸਾਰੇ ਰਹੱਸ ਖੋਜੇ ਨਹੀਂ ਜਾ ਸਕਦੇ। ਕੀ ਕੋਈ ਸੈਂਟੈਂਸ ਜਿਹੜਾ ਆ ਇਹ ਗੁਰਬਾਣੀ ਦਾ ਆਸਰਾ ਲੈ ਕੇ ਹੋਰ ਤਰੱਕੀ ਕਰ ਸਕਦਾ? ਨਹੀਂ, ਗੁਰਬਾਣੀ ਨੇ ਤੇ ਸਿਰਫ ਕਹਿ ਦਿੱਤਾ, ਉਹ ਬਿਆਨ ਤੇ ਅੰਤ ਨਹੀਂ ਆ। ਹੁਣ ਸਾਰੀ ਜ਼ਿੰਦਗੀ ਸਾਇੰਟਿਸਟ ਖੋਜੀ ਜਾਣ, ਖੋਜਾਂ ਕਰ ਲੈਣਗੇ, ਅੰਤ ਨਹੀਂ ਪਾ ਸਕਦੇ, ਅੰਤ ਨਹੀਂ ਪਾ ਸਕਦੇ। ਤੇ ਬਾਕੀ ਗੁਰਬਾਣੀ ਤੇ ਉਹ ਅਥਾਹ ਗਿਆਨ ਹੈ ਜਿਹਦੀ ਸੀਮਾ ਨਹੀਂ ਹੈ। ਜਿੰਨਾ ਖੋਜਾਂਗੇ, ਜੋਈ ਜੋਈ ਖੋਜੈ ਸੋਈ ਸੋਈ ਨਿਕਲੀ ਆਉਣਾ ਵਿੱਚੋਂ। ਤੈਸੀ ਗੁਰਬਾਣੀ ਵਿਖੇ ਸਕਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪ ਜਾਵੇ। ਇਸ ਕਰਕੇ ਖੋਜੀ ਉਪਜੈ ਬਾਦੀ ਬਿਨਸੈ, ਸਿੱਖ ਨੂੰ ਖੋਜੀ ਹੋਣਾ ਚਾਹੀਦਾ, ਖੋਜੀ ਹੋਣਾ ਚਾਹੀਦਾ, ਬਾਣੀ ਦੀ ਖੋਜ ਕਰਦੇ ਰਹਿਣਾ ਚਾਹੀਦਾ ਹੈ, ਆਪਣੇ ਜੀਵਨ ਦੀ ਖੋਜ ਕਰਦੇ ਰਹਿਣਾ ਚਾਹੀਦਾ ਹੈ। ਯਾਨੀ ਕਿ ਖੋਜ ਕਰਦੇ ਰਹਿਣਾ ਚਾਹੀਦਾ, ਅੰਤ ਨੂੰ ਨਹੀਂ ਵਧਣਾ ਚਾਹੀਦਾ, ਅੰਤ ਨਹੀਂ ਪਹੁੰਚ ਸਕਦਾ, ਅੰਤ ਤੇ ਪਾਈ ਨਹੀਂ ਸਕਦਾ, ਪਾ ਨਹੀਂ ਸਕਦਾ। ਕਈ ਮਨ ਚ ਅੰਸਾ ਹੁੰਦੀ ਹੈ ਨਾ, ਮੈਂ ਇਸ ਚੀਜ਼ ਦਾ ਅੰਤ ਪਾ ਲੈਣਾ, ਉਹ ਮਨਸਾ ਰੱਖ ਕੇ ਨਾ। ਨਦੀ ਸਾਗਰ ਨੂੰ ਖੋਜਦੀ ਰਹੇ, ਇਸ ਕਰਕੇ ਨੀ ਸਾਗਰ ਦਾ ਅੰਤ ਪਾਉਣ ਲਈ, ਜਿੱਦਣ ਸਾਗਰ ਖੋਜ ਲਈ ਉਦਣ ਸਾਗਰ ਵਿੱਚ ਮਿਲ ਕੇ ਸਾਗਰ ਹੋ ਸਾਗਰ ਹੋ ਕੀ ਬਾਤ। ਅਸੀਂ ਰੱਬ ਦੀਆਂ ਸਿਫਤਾਂ ਕਰਕੇ ਉਹਦਾ ਅੰਤ ਨਹੀਂ ਪਾ ਸਕਦੇ। ਸਾਲਾਂ ਹੀ ਸਾਲਾਂ ਏਤੀ ਸੁਰਤ ਨਾ ਪਾਈਆ, ਨਦੀਆਂ ਅਤੇ ਵਾਹ ਪਵੇ ਸਮੁੰਦ ਨਾ ਜਾਣੇ। ਨਦੀਆਂ ਵਾਹ ਮੈਨੇ ਬਰਸਾਤੀ ਨਾਲੇ ਸਮੁੰਦਰ ਚ ਪੈ ਜਾਂਦੇ ਨੇ, ਪਰ ਜਾਣਦੇ ਨਹੀਂ ਉਹਦਾ ਅੰਤ ਕਿੰਨਾ ਵੱਡਾ। ਨਦੀਆਂ ਅਤੇ ਵਾਹ ਪਵੇ ਸਮੁੰਦ ਨਾ ਜਾਣੀਏ, ਸਮੁੰਦ ਸ਼ਾਹ ਸੁਲਤਾਨ ਕੌਣ ਅੰਤ ਪਏਗਾ ਨਾ। ਫਿਰ ਲਾਭ ਕੀ ਹੈ ਉਹਦੀ ਸਿਫਤ ਦਾ ਜੇ ਅੰਤ ਨਹੀਂ ਪੈਣਾ? ਸਤਿਗੁਰੂ ਕਹਿਣ ਲੱਗੇ ਲਾਭ ਇਹ ਹੈ
ਕਿ ਨਦੀ ਸਾਗਰ ਦੀ ਖੋਜ ਕਰ ਕਰਕੇ ਸਾਗਰ ਤੱਕ ਪਹੁੰਚ ਕੇ ਸਾਗਰ ਦਾ ਅੰਤ ਨਹੀਂ ਪਾਉਂਦੀ, ਸਾਗਰ ਜ਼ਰੂਰ ਹੋ ਜਾਂਦੀ ਹੈ। ਸਾਗਰ ਜ਼ਰੂਰ। ਕਦੇ ਦੇਖਿਆ ਕਿਸੇ ਨੇ ਕਿਹਾ ਹੋਵੇ ਵੀ ਸਮੁੰਦਰ ਦੇ ਵਿੱਚ ਆ ਸਤਲੁਜ ਵਗ ਰਹੇ, ਸਮੁੰਦਰ ਵਿੱਚ ਆ ਬਿਆਸ, ਆ ਰਾਵੀ ਦਰਿਆ, ਆ ਚਨਾਬ, ਇਹ ਜੇਲਮ, ਆ ਘੱਗਰ, ਆ ਕਵੇਰੀ, ਇਹ ਥੇਮਸ, ਇਹ ਨੀਲ, ਇਹ ਫਲਾਣੀ ਨਦੀ, ਇਹ ਫਲਾਣੀ ਹੈ ਬ੍ਰਹਮਪੁੱਤਰ, ਇਹ ਫਲਾਣਾ ਨਹੀਂ। ਜਿੱਥੇ ਸਾਗਰ ਦੇ ਚਰਨਾਂ ਨੂੰ ਛੋਹ ਲਿਆ ਦਰਿਆ ਨੇ, ਉੱਥੇ ਸਾਗਰ ਨੇ ਉਹਨੂੰ ਆਪਣਾ ਰੂਪ ਕਰ ਲਿਆ, ਉੱਥੇ ਹੀ ਮਿਟ ਗਿਆ, ਸਾਗਰ ਰਹਿ ਗਿਆ। ਪ੍ਰਭੂ ਦੀ ਸਿਫਤ ਕਰਕੇ ਕੋਈ ਪ੍ਰਭੂ ਦਾ ਅੰਤ ਨਹੀਂ ਪਾ ਸਕਦਾ। ਕੀਮਤ ਪਾਏ ਨਾ ਕਹਿਆ ਜਾਏ, ਨਾ ਉਹਦੀ ਕੀਮਤ ਪੈਸੇ ਦੇ, ਨਾ ਉਹਦਾ ਅੰਤ ਕਿਹਾ ਜਾ ਸਕਦਾ। ਹਾਂ, ਇੱਕ ਕੰਮ ਜ਼ਰੂਰ ਹੋ ਸਕਦਾ, ਕਹਿਣੇ ਵਾਲੇ ਤੇਰੇ ਰਹੇ ਸਮਾਏ, ਕਹਿਣ ਵਾਲੇ ਸਮਾ ਜਾਂਦੇ ਨੇ ਵਿੱਚ। ਇਸ ਕਰਕੇ ਰੱਬ ਦੇ ਸਾਰੇ ਹੁਕਮਾਂ ਦਾ ਅੰਤ ਨਹੀਂ ਪੈ ਸਕਦਾ, ਹੁਕਮ ਨਾ ਕਹਿਆ ਜਾਏ। ਹੁਕਮੀ ਹੋਵਨ ਜੀ, ਜਿੰਨੇ ਵੀ ਜੀਵ ਪੈਦਾ ਹੋ ਰਹੇ ਨੇ, ਇਹਦੇ ਇੱਕ ਨਿਯਮ ਹੈ, ਉਸ ਨਿਯਮ ਅਧੀਨ ਪੈਦਾ ਹੋ ਰਹੇ ਨੇ, ਗੈਰ ਕੁਦਰਤੀ ਤਰੀਕੇ ਨਾਲ ਨਹੀਂ। ਹੁਕਮ ਮਿਲੇ ਵਡਿਆਈ, ਜਿਹੜੀ ਸਾਨੂੰ ਇੱਜ਼ਤ ਵਡਿਆਈ ਮਿਲਦੀ ਹੈ, ਉਹ ਵੀ ਇਹਦੇ ਨਿਯਮਾਂ ਦੇ ਵਿੱਚ ਹੈ। ਮੈਂ ਤੁਹਾਨੂੰ ਸਤਿਕਾਰ ਦੇਵਾਂਗਾ, ਤੁਸੀਂ ਮੈਨੂੰ ਵਡਿਆਈ ਦਿਓਗੇ, ਨਿਯਮ ਹੈ। ਮੈਂ ਤੁਹਾਨੂੰ ਬੁਰਾ ਕਹਾਂਗਾ, ਤੁਸੀਂ ਮੈਨੂੰ ਵਡਿਆਈ ਥੋੜ੍ਹੀ ਦਿਓਗੇ। ਮੈਨੂੰ ਵਡਿਆਈ ਵੀ ਮੇਰੇ ਚੰਗੇ ਗੁਣਾ ਕਰਕੇ ਮਿਲੇਗੀ, ਉਗਣਾ ਕਰਕੇ ਵਡਿਆਈ ਨਹੀਂ ਮਿਲੇਗੀ। ਇੱਕ ਨਿਯਮ ਕਹਿੰਦਾ ਵੈ, ਜਿਹੋ ਜਿਹਾ ਕਰਾਂਗੇ ਉਹੋ ਜਿਹਾ ਪਾ ਲਵਾਂਗੇ। ਹੁਕਮ ਮਿਲਿਆ ਵਡਿਆਈ, ਹੁਕਮੀ ਉੱਤਮ ਨੀਚ, ਉਹਦੇ ਨਿਯਮਾਂ ਦੇ ਨਾਲ ਹੀ ਕੋਈ ਉੱਤਮ ਬਣ ਜਾਂਦਾ। ਮੈਂ ਸੱਤ ਸੰਤੋਖ, ਦਇਆ, ਧਰਮ, ਗਿਆਨ, ਧੀਰਜ, ਵਿਰਾਗ, ਨਿਮਰਤਾ, ਨਿਰਮਾਣਤਾ, ਨਿਸ਼ਕਾਮਤਾ, ਨੇਕ ਨੀਤੀ, ਸੱਚਾਈ, ਇਮਾਨਦਾਰੀ, ਸੇਵਾ, ਸਿਮਰਨ, ਸਤਸੰਗ, ਇਹ ਗੁਣਾਂ ਨੂੰ ਧਾਰਨ ਕਰ ਲਵਾਂਗਾ, ਮੈਂ ਉੱਤਮ ਹੋ ਜਾਵਾਂਗਾ। ਨਿਯਮ ਹੈ ਨਾ। ਤੇ ਜੇ ਮੈਂ ਕਹਾਂ ਕਿ ਮੈਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਤ੍ਰਿਸ਼ਨਾ, ਨਿੰਦਿਆ, ਚੁਗਲੀ, ਦੁਆਸ਼, ਵਕੀਲੀ, ਪਾਪ, ਵਿਕਾਰ, ਗੁਨਾਹ, ਅਪਰਾਧ, ਇਹ ਸਾਰੇ ਪਾਪ ਕਰਕੇ ਮੈਂ ਉੱਤਮ ਹੋ ਜਾਵਾਂ, ਤੇ ਨੀਚੀ ਹੋਵਾਂਗਾ ਨਾ। ਇੱਕ ਨਿਯਮ ਹੈ ਨਾ, ਚੰਗੇ ਗੁਣ ਮੈਨੂੰ ਉੱਤਮ ਕਰ ਦੇਣਗੇ, ਔਗੁਣ ਮੈਨੂੰ ਨੀਚ ਕਰ ਦੇਣਗੇ। ਉਹਦੇ ਨਿਯਮਾਂ ਦੇ ਵਿੱਚ ਹੀ ਕੋਈ ਉੱਤਮ ਬਣ ਜਾਂਦਾ, ਕੋਈ ਉਹਦੇ ਨਿਯਮਾਂ ਨੂੰ ਸਮਝ ਕੇ ਸ੍ਰੇਸ਼ਟ ਹੋ ਜਾਂਦਾ, ਤੇ ਕੋਈ ਉਹਦੇ ਨਿਯਮਾਂ ਤੋਂ ਦੂਰ ਜਾ ਕੇ ਨੀਚ ਹੋ ਜਾਂਦਾ। ਉਹ ਵੀ ਉਹਦੇ ਨਿਯਮ ਨੇ ਵੀ ਤੂੰ ਆਹ ਵਿਕਾਰ ਕਰੇਗਾ ਤੇ ਤੂੰ ਨੀਚ ਖਵਾਏਗਾ, ਰੱਬ ਨੂੰ ਭੁਲਾ ਦੇਗਾ, ਨੀਚ ਹੋ ਜਾਏਗਾ। ਨੀਚ ਹੋ ਜਾਏਗਾ। ਨੀਚ ਕੌਣ ਹੈ? ਖਸਮ ਵਿਸਾਰੇ ਤੇ ਕਮਜ਼ਾਰ, ਨਾਨਕ ਨਾਮੇ ਬਾਜਸ ਨਾਲ ਰੱਬ ਨੂੰ ਭੁਲਾ ਦੇਗਾ, ਨੀਚ ਹੋ ਜਾਏਗਾ। ਤੇ ਉੱਤਮ ਹੋਣਾ, ਊਚ ਹੋਣਾ, ਫਿਰ ਨਾਮ ਨਾਲ ਜੁੜਨਾ ਪੈਣਾ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈਏ, ਉਹਦੇ ਨਿਯਮਾਂ ਦੇ ਮੁਤਾਬਕ ਹੀ ਦੁੱਖ ਤੇ ਸੁੱਖ ਮਿਲਦੇ ਨੇ। ਉਹਦੇ ਨਿਯਮਾਂ ਦੇ ਵਿੱਚ, ਨਿਯਮਾਂ ਨੂੰ ਮੰਨ ਕੇ ਕੋਈ ਸੁਖੀ ਹੋ ਜਾਏ, ਨਿਯਮਾਂ ਨੂੰ ਤੋੜ ਕੇ ਕੋਈ ਦੁਖੀ ਹੋ ਜਾਏ, ਉਹਦੇ ਨਿਯਮਾਂ ਦੇ ਵਿੱਚ ਹੀ। ਨਿਯਮ ਹੀ ਸੁੱਖ ਦੇ ਰਹੇ ਨੇ, ਨਿਯਮ ਦੁੱਖ ਦੇ ਰਹੇ ਨੇ। ਹੁਕਮ ਲਿਖ ਦੁੱਖ ਸੁੱਖ ਪਾਈਏ, ਸੁੱਖ ਦੁੱਖ ਉਹਦੇ ਨਿਯਮਾਂ ਦੇ ਵਿੱਚ ਨੇ। ਕਿਵੇਂ ਨੇ? ਮੈਂ ਐਗਜ਼ਾਮਪਲ ਦੇਣਾ। ਮੈਂ ਇਸ ਦੇਸ਼ ਦੇ ਵਿੱਚ ਆਇਆ, ਜਰਮਨੀ ਦੇ ਵਿੱਚ ਆਇਆ, ਜਾਂ ਇੰਗਲੈਂਡ ਦੇ ਵਿੱਚ ਆਇਆ, ਜਾਂ ਕਹਿ ਲਓ ਵੀ ਮੈਂ ਜਰਮਨੀ 'ਚ ਆਇਆ। ਮੈਂ ਜੀ ਇੰਡੀਆ ਤੋਂ ਆਇਆ ਤੇ ਇੰਡੀਆ ਦੇ ਵਿੱਚ ਮੈਂ ਡਰਾਈਵਿੰਗ ਕਰਦਾ ਵਾਂ, ਖੱਬੇ ਹੱਥ, ਖੱਬੇ ਹੱਥ, ਕੀਪ ਲੈਫਟ, ਵੀ ਖੱਬੇ ਰਹੋ। ਮੈਂ ਖੱਬੇ ਹੱਥ ਡਰਾਈਵਿੰਗ ਕਰਦਾ, ਮੈਂ ਜਰਮਨੀ ਦੇ ਵਿੱਚ ਆ ਗਿਆ। ਮੈਂ ਕਹਿੰਦਾ ਵੀ ਮੈਂ ਆਜ਼ਾਦ ਹਾਂ ਤੇ ਮੈਂ ਖੱਬੇ ਡਰਾਈਵਿੰਗ ਸਿੱਖੀ, ਮੈਂ ਇੱਥੇ ਖੱਬੇ ਹੀ ਕਰਨੀ ਹੈ। ਪਰ ਇੱਥੋਂ ਦੀ ਗੌਰਮੈਂਟ ਕਹੇਗੀ ਵੀ ਸਾਡੇ ਸੜਕ ਦੇ ਕੁਛ ਨਿਯਮ ਨੇ, ਵੀ ਤੂੰ ਇਕੱਲਾ ਆਜ਼ਾਦ ਨਹੀਂ ਤੇ ਹੋਰ ਵੀ ਸਾਰੇ ਆਜ਼ਾਦ ਨੇ। ਤੇ ਫਿਰ ਉਹਦੇ ਨਾਲ ਕੀ ਹੋਏਗਾ? ਮੈਂ ਵੀ ਖੱਬੇ ਜਾਵਾਂਗਾ, ਸਾਹਮਣੇ ਵਾਲਾ ਵੀ ਖੱਬੇ ਆਏਗਾ, ਉਹ ਟਕਰਾਓ ਪੈਦਾ ਹੋ ਜਾਏਗਾ, ਟਕਰਾਓ ਪੈਦਾ, ਟਕਰਾਓ ਚ ਦੁੱਖ ਪੈਦਾ ਹੋਏਗਾ। ਇੱਥੋਂ ਦੀ ਗੌਰਮੈਂਟ ਨੇ ਇੱਕ ਲਾਅ ਬਣਾ ਦਿੱਤਾ, ਕੀਪ ਰਾਈਟ, ਕਿਉਂਕਿ ਇਧਰੋਂ ਮੈਂ ਸੱਜੇ ਜਾਵਾਂਗਾ, ਸਾਹਮਣੇ ਵਾਲੇ ਵੀ ਸੱਜੇ ਆਣਗੇ, ਟਕਰਾਓ ਨਹੀਂ ਹੋਏਗਾ। ਮੈਂ ਕਹਿੰਦਾ ਮੈਂ ਆਜ਼ਾਦ ਹਾਂ, ਮੈਂ ਸੜਕ ਦੇ ਵਿਚਕਾਰ ਤੁਰਨਾ, ਫਿਰ ਟਕਰਾਓ ਪੈਦਾ ਹੋਏਗਾ। ਹੁਣ ਇੱਥੋਂ ਦੀ ਗੌਰਮੈਂਟ ਨੇ ਇੱਕ ਲਾਅ ਬਣਾ ਦਿੱਤਾ, ਜੇ ਸੁਖੀ ਰਹਿਣੇ, ਸੁਖੀ ਸੁਖੀ ਘਰ ਪਹੁੰਚਣੇ, ਫਿਰ ਕੀਪ ਰਾਈਟ, ਕੀਪ ਰਾਈਟ, ਸਾਹਮਣੇ ਵਾਲਾ ਵੀ ਸੱਜੇ ਆਵੇ, ਤੁਸੀਂ ਵੀ ਸੱਜੇ ਜਾਓ, ਤਾਂ ਕਿ ਸੁਖੀ ਸੁਖੀ ਘਰੇ ਚਲੇ ਜਾਓ, ਚਲੇ ਜਾਓ। ਹੁਣ ਇਹ ਨਿਯਮ ਕੀ ਹੈ? ਇੱਥੋਂ ਦੀ ਗੌਰਮੈਂਟ ਦਾ ਹੁਕਮ ਹੈ, ਹੁਕਮ ਹੈ, ਸੰਵਿਧਾਨ ਹੈ। ਹੁਕਮ 'ਚ ਚੱਲੋਗੇ, ਖੁਸ਼ੀ ਖੁਸ਼ੀ ਘਰ ਪਹੁੰਚ ਜਾਓਗੇ, ਸਾਡੇ ਹੁਕਮ ਨੂੰ ਤੋੜੋਗੇ, ਨਿਯਮ ਤੋੜੋਗੇ, ਖੱਬੇ ਜਾਓਗੇ, ਦੁਖੀ ਹੋ ਜਾਓਗੇ, ਨਾਲੇ ਆਪ ਦੁਖੀ, ਨਾਲੇ ਦੂਸਰੇ ਨੂੰ ਦੁਖੀ। ਇਸ ਜਗਤ ਵਿੱਚ ਰਹਿਣਾ ਹੈ ਤੇ ਰੱਬੀ ਨਿਯਮ ਸਿੱਖਣੇ ਪੈਣਗੇ, ਤਾਂ ਕਿ ਟਕਰਾਓ ਨਾ ਹੋਵੇ, ਟਕਰਾਓ ਨਾ ਹੋਵੇ। ਜਿੱਦਣ ਅਸੀਂ ਰੱਬ ਦੇ ਨਿਯਮ ਤੋੜ ਦਿੰਦੇ ਹਾਂ, ਉਦਣ ਅਸੀਂ ਦੁਖੀ ਹੋ ਜਾਂਦੇ ਹਾਂ। ਜਬ ਲੱਗ ਹੁਕਮ ਨਾ ਬੂਝਤਾ, ਤਬ ਹੀ ਲੋ ਦੁਖੀਆ। ਜਦੋਂ ਅਸੀਂ ਹੁਕਮ ਨੂੰ ਨਹੀਂ ਬੁੱਝਦੇ,
ਉਦੋਂ ਅਸੀਂ ਦੁਖੀ ਹੋ ਜਾਂਦੇ ਹਾਂ, ਉਹਦੇ ਹੁਕਮ ਤੋਂ ਬਾਹਰ ਜਾ ਕੇ ਅਸੀਂ ਦੁਖੀ ਹੋ ਜਾਂਦੇ ਹਾਂ। ਸਿੱਧੀ ਜੀ ਗੱਲ, ਪੇਟ ਦਰਦ ਕਰਨ ਲੱਗ ਜਾਏ ਕਰਦੇ ਕਹਿੰਦੇ ਨੇ ਕੁਝ ਗਲਤ ਖਾ ਲਿਆ ਹੋਏਗਾ ਤਾਂ ਪੇਟ ਦਰਦ ਕਰ ਰਿਹਾ, ਨਿਯਮਾਂ ਤੋਂ ਬਾਹਰ ਚਲੇ ਗਏ ਨਾ, ਨਿਯਮ ਤੋਂ ਬਾਹਰ ਚਲੇ, ਜਾਂ ਤੁਰਿਆ ਜਾਂਦਿਆਂ ਪੈਰ ਚ ਅਚਾਨਕ ਕੰਡੇ ਰੋੜੇ ਚੁੱਭਣ ਲੱਗ ਜਾਣ, ਇਹਦਾ ਮਤਲਬ ਉਹ ਕੰਡੇ ਰੋੜੇ ਮੇਰੇ ਦੁਸ਼ਮਣ ਨੇ, ਮੈਨੂੰ ਦੁੱਖ ਦੇ ਰਹੇ ਨੇ। ਦੁਸ਼ਮਣ ਨਹੀਂ, ਉਹ ਮੇਰੇ ਮਿੱਤਰ ਨੇ ਜਿਹੜੇ ਦੁੱਖ ਦੇ ਰਹੇ ਨੇ, ਉਹ ਇਸ ਗੱਲ ਤੋਂ ਆਗਾਹ ਕਰ ਰਹੇ ਨੇ, ਮੈਨੂੰ ਦੱਸ ਰਹੇ ਨੇ ਕਿ ਇਸ ਰਸਤਾ ਤੇਰਾ ਨਹੀਂ ਹੈ, ਤੂੰ ਸੜਕ ਛੱਡ ਕੇ ਉਜਾੜ ਜਾ ਰਿਹਾ। ਉਹ ਦੁੱਖ ਦਾਰੂ ਸੁਖਰੋ, ਉੱਥੇ ਦੁੱਖ ਮੇਰੇ ਲਈ ਦਾਰੂ ਹੋ ਗਿਆ। ਉਹ ਮੈਨੂੰ ਕਹਿ ਰਿਹਾ ਵੀ ਗਲਤ ਕਰ ਰਿਹਾ ਤੂੰ, ਤਾਂ ਤੂੰ ਏਦਾਂ ਦੁਖੀ ਹੋ ਰਿਹਾ, ਅਸੀਂ ਤੇਰੇ ਮਿੱਤਰ ਹਾਂ। ਸਰੀਰ ਨੂੰ ਸੱਟ ਲੱਗੇ ਜੇ ਦਰਦ ਨਾ ਹੋਵੇ ਬੰਦਾ ਕੇਅਰ ਹੀ ਨਾ ਕਰੇ, ਉਦਾਂ ਹੀ ਖੂਨ ਵਹਿ ਜਾਏ ਤੇ ਬੰਦਾ ਮਰ ਜਾਏ। ਦਰਦ ਕੀ ਹੈ, ਇੱਕ ਰੱਬ ਦੀ ਨਿਆਮਤ ਹੈਗੀ ਹੈ। ਜਿੱਥੇ ਪੀੜ ਹੋਏਗੀ ਸਰੀਰ ਦੇ ਅੰਦਰ ਹੋਏਗੀ, ਜਿੱਥੇ ਵੀ ਨੁਕਸ ਹੋਏਗਾ ਉੱਥੇ ਪੀੜ ਜ਼ਰੂਰ ਪੈਦਾ ਹੋਏਗੀ, ਤੇ ਪੀੜ ਦੱਸੇਗੀ ਵੀ ਇੱਥੇ ਨੁਕਸ ਆ, ਇਲਾਜ ਕਰਾ ਲੈ, ਇਲਾਜ ਕਰਾ ਕੇ ਆਵਾ ਦਿੰਦਾ। ਤੇ ਜੇ ਉਹ ਪੀੜ ਸਾਨੂੰ ਨਾ ਪਤਾ ਲੱਗੇ, ਉਹ ਨੁਕਸ ਵੱਧਾ ਵੱਧਾ, ਅਸੀਂ ਮੌਤ ਦੇ ਮੂੰਹ ਚਲੇ ਜਾਈਏ, ਅੰਦਰ ਜ਼ਹਿਰ ਪੈਦਾ ਹੋ ਜਾਏ ਪੈਰ ਦੇ ਵਿੱਚ, ਗੋਡੇ 'ਚ, ਬਾਅਦ 'ਚ ਸਾਨੂੰ ਦਰਦ ਨਾ ਮਹਿਸੂਸ ਹੋਵੇ, ਜ਼ਹਿਰ ਪੂਰੇ ਸਰੀਰ ਨੂੰ ਖਤਮ ਕਰ ਦੇਗਾ। ਸਿਸਟਮ ਹੈ, ਦਰਦ ਹੋਏ ਤੇ ਤੁਸੀਂ ਨਹੀਂ ਕੇਅਰਫੁਲ ਹੋਏ ਫਿਰ ਸਾਡੀ ਗਲਤੀ ਗਲਤੀ। ਦਰਦ ਸਾਡਾ ਮਿੱਤਰ ਹੈ, ਸਾਨੂੰ ਕਹਿ ਰਿਹਾ ਵੀ ਕੁਛ ਗਲਤ ਹੋ ਰਿਹਾ, ਠੀਕ ਕਰ ਲੈ, ਠੀਕ ਕਰ ਲਾ ਵਿਚਾਰੇ। ਦਰਦ ਦੁਸ਼ਮਣ ਨਹੀਂ ਹੈ। ਮੈਂ ਸੋਚਦਾ ਜਿੱਦਾਂ ਹੁਣ ਕਾਰਾਂ ਦੀਆਂ ਜਾਂ ਟੈਕਨੀਕਲ ਜਿੰਨੀਆਂ ਵੀ ਚੀਜ਼ਾਂ ਬਣਾਈਆਂ ਗਈਆਂ, ਇਹਨਾਂ ਚੀਜ਼ਾਂ ਨੇ ਮੁੱਖ ਰੱਖ ਕੇ ਬਣਾਈਆਂ ਗਈਆਂ ਵੀ ਹੁਣ ਤਾਂ ਲਾਈਟ ਆ ਜਾਊਗੀ, ਲਾਈਟ ਆ ਜਾਏਗੀ, ਇੰਡੀਕੇਟਰ ਜਾ ਜਾਊਗਾ, ਇੰਡੀਕੇਟਰ ਜਾ ਜਾਊਗਾ ਵੀ ਤੇਰੇ ਹੁਣ ਤੇਲ ਘਟਿਆ ਜਾਂ ਪਾਣੀ ਘਟਿਆ, ਜੇ ਨਾ ਟਕੇ ਨਾ ਟਕੇ ਤੇ ਇੰਜਨ ਖਰਾਬ ਹੋ ਜਾਊਗਾ। ਬਿਲਕੁਲ ਸੀਜ਼ਨ ਸੇਮ ਤਰ੍ਹਾਂ ਦਰਦ ਦਾ ਮਹਿਸੂਸ ਹੋਣਾ, ਹਾਂਜੀ, ਜਿੱਦਾਂ ਆਪ ਜੀ ਨੇ ਧਾਰਨ ਦਿੱਤੀ ਰੋਡਿਆਂ ਤੇ ਚੱਲਣਾ, ਹੁਣ ਕਾਰ ਨੂੰ ਵੀ ਅਸੀਂ ਬਿਨਾਂ ਟਾਇਰਾਂ ਤੋਂ ਚਲਾਵਾਂਗੇ ਜਾਂ ਸੜਕ ਤੇ, ਹਾਂਜੀ। ਹੁਣ ਕੀ ਹੈਗਾ ਕਿ ਨਿਯਮ ਤੋਂ ਬਾਹਰ ਜਾਵਾਂਗੇ ਤੇ ਦੁੱਖ ਹੈ, ਦੁੱਖ ਹੈ। ਉਹ ਰੋੜੇ ਕੰਡੇ ਕਹਿ ਜਾਣਗੇ ਵੀ ਤੂੰ ਰਸਤੇ ਤੋਂ ਬਾਹਰ ਆ ਗਏ, ਇਹ ਰਸਤਾ ਤੇਰਾ ਨਹੀਂ, ਭਟਕ ਗਿਆ ਤੂੰ, ਤੂੰ ਆਪਣੇ ਰਸਤੇ ਜਾ ਜੇ ਸੁਖੀ ਹੋਣਾ। ਜਦੋਂ ਅਸੀਂ ਰੱਬੀ ਨਿਯਮਾਂ ਨੂੰ ਤੋੜ ਦਿੰਦੇ ਹਾਂ ਉਦੋਂ ਦੁਖੀ ਹੁੰਦੇ ਹਾਂ, ਰੱਬ ਦੁੱਖ ਦਿੰਦਾ ਨਹੀਂ ਹੈ। ਕਿਤੇ ਗੁਰਬਾਣੀ 'ਚ ਨਹੀਂ ਲਿਖਿਆ ਵੀ ਰੱਬ ਦੁੱਖ ਦਾਤਾ, ਉਹ ਸੁੱਖ ਦਾਤਾ ਹੈ, ਸੁੱਖ ਹੀ ਦਿੰਦਾ ਹੈ। ਅਸੀਂ ਰੱਬ ਨੂੰ ਸ਼ਿਕਾਇਤ ਲਾਉਂਦੇ ਹਾਂ ਤੂੰ ਸਾਨੂੰ ਦੁੱਖ ਦਿੱਤਾ, ਇਹ ਤੇ ਇੱਦਾਂ ਜਿਵੇਂ ਕੋਈ ਸੂਰਜ ਨੂੰ ਸ਼ਿਕਾਇਤ ਕਰੇ ਤੂੰ ਸਾਨੂੰ ਹਨੇਰਾ ਦਿੱਤਾ। ਸੂਰਜ ਕਹੇਗਾ ਹਨੇਰਾ ਮੈਂ ਦਿੱਤਾ, ਹੈ ਕਿੱਥੇ ਲੈ ਕੇ ਆਓ ਮੇਰੇ ਸਾਹਮਣੇ, ਤੇ ਹਨੇਰੇ ਨੂੰ ਕਦੀ ਸੂਰਜ ਸਾਹਮਣੇ ਨਹੀਂ ਲਿਆਇਆ ਜਾ ਸਕਦਾ, ਕਦੀ ਸੂਰਜ ਨੇ ਦੇਖਿਆ ਹੀ ਨਹੀਂ ਹਨੇਰਾ ਹੁੰਦਾ ਕੀ ਹੈ। ਰੱਬ ਕਹੇਗਾ ਮੈਂ ਸੁੱਖ ਦਾ ਤਾ, ਮੈਨੂੰ ਨਹੀਂ ਪਤਾ ਦੁੱਖ ਕੀ ਹੈ, ਲੈ ਕੇ ਆਓ ਕਿੱਥੇ ਹੈ। ਹੁਣ ਗੁਰਬਾਣੀ ਨੇ ਕਿਤੇ ਨਹੀਂ ਕਿਹਾ ਰੱਬ ਦੁੱਖਦਾਤਾ, ਉਹਨੂੰ ਕਿਹਾ ਇੱਛਾ ਪੂਰਕ ਸਰਬ ਸੁੱਖ ਦਾਤਾ, ਸਾਰਿਆਂ ਹੀ ਸੁੱਖਾਂ ਦਾ ਦਾਤਾ ਹੈ, ਸਾਰੇ ਸੁੱਖ ਦੇ ਰਿਹਾ, ਇੱਕ ਵੀ ਦੁੱਖ ਨਹੀਂ ਦਿੰਦਾ। ਇਸ ਕਰਕੇ ਜਿਹਨੇ ਸੁੱਖ ਲੈਣਾ ਜੋ ਸੁੱਖ ਕੋ ਚਾਹੇ ਸਦਾ ਸ਼ਰਨ ਨਾਮ ਕੀ, ਤੇ ਸਰਬ ਮੈਨੇ ਸਾਰੇ। ਇਹਨੇ ਵੀ ਦੋ ਚਾਰ ਸੁੱਖ ਮਾਇਆ ਵੀ ਦੇ ਦਿੰਦੀ ਹੈ, ਇੱਕ ਦੋ ਸੁੱਖ ਕੁਰਸੀ ਵੀ ਦੇ ਦੇਗੀ, ਇੱਕ ਦੋ ਸੁੱਖ ਧੀਆਂ ਪੁੱਤਰ ਵੀ ਦੇ ਦੇਣਗੇ, ਨਹੀਂ ਸਾਰੇ। ਦੁਨੀਆਂ ਤੇ ਕੋਈ ਕੰਪਨੀ ਮਸ਼ਹੂਰ ਹੋ ਜਾਏ ਨਾ ਤੇ ਉਹਨੂੰ ਇਸ ਗੱਲ ਦਾ ਫਿਕਰ ਪੈ ਜਾਏ ਕਿ ਤੇ ਮੇਰੇ ਪ੍ਰੋਡਕਟ ਦੀ ਕਾਪੀ ਨਾ ਤਿਆਰ ਹੋ ਜਾਏ, ਫਿਰ ਉਹ ਕੰਪਨੀ ਇਸ ਗੱਲ ਦਾ ਐਲਾਨ ਕਰ ਦਿੰਦੀ ਹੈ ਕਿ ਸਾਡੀ ਬ੍ਰਾਂਚ ਕੋਈ ਨਹੀਂ, ਸਾਡੀ ਬ੍ਰਾਂਚ ਇਹ ਚੀਜ਼ ਸਾਡੇ ਕੋਲ ਮਿਲਣੀ ਹੈ ਸਾਡੇ ਕੋਲ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ ਜਿੰਨੇ ਵੀ ਸੁੱਖ ਨੇ ਰਾਮ ਕੋਲੋਂ ਹੀ ਮਿਲਣੇ ਨੇ, ਸਭ ਸੁੱਖ ਦਾਤਾ ਰਾਮ ਹੈ, ਰਾਮ ਹੈ। ਤੇ ਅਗਲੀ ਗੱਲ, ਸਾਡੀ ਬ੍ਰਾਂਚ ਕੋਈ ਨਹੀਂ, ਦੂਸਰ ਨਾਹਿਨ ਕੋਈ, ਦੂਜੀ ਕੋਈ ਜਗ੍ਹਾ ਨਹੀਂ ਜਿੱਥੋਂ ਸੁੱਖ ਮਿਲੇ। ਹੁਣ ਰੱਬ ਦੇ ਰਿਹਾ ਸੁੱਖ ਤੇ ਦੁੱਖ ਕਿੱਥੋਂ ਆ ਰਹੇ ਨੇ ਫਿਰ? ਪਰ ਅਸੀਂ ਜ਼ਿਆਦਾ ਸ਼ਿਕਾਇਤ ਇਹੀ ਹੈ ਜਿਹੜੇ ਸਾਰੇ ਜਿੰਨੇ ਵੀ ਦੁੱਖ ਆ ਉਹ ਕਹਿੰਦੇ ਰੱਬ ਦਿੰਦੇ, ਜਿੰਨੇ ਵੀ ਸੁੱਖ ਆ ਉਹ ਕਹਿੰਦੀ ਅਸੀਂ ਆਪ ਪੈਦਾ ਕੀਤੇ। ਇਹ ਬਿਲਕੁਲ ਬੜੀ ਆਪਾਂ ਉਲਟੀ ਗੱਲ ਕਰ ਰਹੇ ਹਾਂ, ਹਾਂਜੀ, ਤੇ ਪਰ ਸੋਚਣੀ ਹੈਗੀ ਉਲਟੀ ਆ। ਸਭ ਸੁੱਖ ਦਾ ਤਾਂ ਆਰਾਮ ਹੈ, ਦੂਸਰ ਨਾ ਹੀ ਨਾ ਕੋਈ, ਵੀ ਪਰਮਾਤਮਾ ਦਾ ਸੁੱਖਾਂ ਦਾ ਭੰਡਾਰ ਆ, ਦੁੱਖਾਂ ਦਾ ਭੰਡਾਰ ਨਹੀਂ। ਆਪਾਂ ਇਸੇ ਤਰ੍ਹਾਂ ਹੀ ਗੱਲ ਚਾਲੀ ਰੱਖਾਂਗੇ ਕਿਉਂਕਿ ਆਪਣਾ ਛੋਟਾ ਜਿਹਾ ਬ੍ਰੇਕ ਦਾ ਟਾਈਮ ਹੋ ਗਿਆ ਤੇ ਉਹਨੂੰ ਵੀ ਨਾਲ ਲੈ ਕੇ ਚੱਲਣਾ। ਤੇ ਬਹੁਤ ਵਧੀਆ ਲੱਗਾ ਵੀ ਜਿੱਦਾਂ ਤੁਸੀਂ ਕਰ ਰਹੇ ਹਾਂ, ਤੇ ਆਪਾਂ ਹੁਣ ਮਿਲਦੇ ਹਾਂ ਛੋਟੀ ਜਿਹੀ ਬ੍ਰੇਕ ਤੋਂ ਬਾਅਦ।